ठीक है, इन बात में मैंने की गल और कह दिया। सा गुरु नाम सिंह मुकसर ने किताब लिखी है पापी लोग नीच किवें बने, ते उहदे विच उहने ज्यादा कुछ इहो जिहे सिखां नूं उन कौड़े शब्दां नाल संबोधन किया होया है। और इउं लगदा है जिवें हकीकत उत्ते पर्दा है ते अपनी ईरखा दा प्रभाव जिहड़ा पाउंदा है, क्योंकि सिख जिहड़ा ना उह ना को बैरी नहीं बेगाना, सगल संग हम को बने आई दा धारनी है। सिख जिहड़ा वैर नहीं करदा चितों इहदे मालक ने भाणे विच रहि के मालक ने अदब विच रहि के अपनी जिंदगी गुजारदा है। ते जदों इह सारी गल होई ते उदों मास्टर तारा सिंह जी होरां नूं भी पता लग्गिया ते उन्होंने बाकियों को आग्या भी लै ली। उस वेले दे बिरले ने ते 25,000 रुपया उन्होंने इस कार्ज लई भेजिया भी। डॉक्टर अंबेडकर ने 3 गल्लां अगे रखियां, मैं सिख बन लई तैयार है, मेरे बाकी बंदे 6 करोड़ बंदा सिख बन लई तैयार है, ते पर साडी इक शर्त है। पहली शर्त दे विच ओह है कि साडा इक परचा छपदा जनता, उन्हों छपाउण दे लई सानू मुंबई दे विच जिहड़ा अजोका ना है उहदे विच इक प्रेस का प्रबंध किया जाए। सिखां ने हम भी भरी भी तुहानूं प्रेस मिलेगी। एक दादर ते मटुंगा मुंबई दे विच दो थावां ने जिथे थां भी खरीद ली गई, सिखां ने थां भी खरीद दित्ती। दूजी गल भी सानू पढ़न का मौका नहीं मिलता ते सानू रियायतां वाला इहो जिहा खालसा कॉलेज खोल के दिता जाए, ते उस वेले खालसा कॉलेज भी खोल के दिता गया जिहदियां इमारतां दीआं 3 मंजिलां बन चुकियां होईआं सन। डॉक्टर अंबेडकर ने ते दोवें वादे पूरे किए गए, उन्हां नूं जमीन खरीद के प्रेस भी ला के दित्ती गई, ते नाल चेता रखियो जे उन्हां नूं खालसा कॉलेज भी जमीन खरीद के दित्ती गई। और डॉक्टर अंबेडकर ने 14 बंदे अपने सिख मिशनरी कॉलेज शहीद सिख मिशनरी कॉलेज अमृतसर साहब दे विच भर्ती करवाए, भई इह उत्थों कोर्स करके निकलणगे। इक पल मैं फिर रुकण लगा, याद रखण योग बात है भी प्रोफेसर गुरमुख सिंह ते ज्ञानी दित सिंह जिन्हां नूं वक्त दे हाकमां ने सदा गदारी करके रखिया है ते उह गद्दियां दे सलाउण दिंदे, इन्हां दी तकड़ी मेहनत दा सदका है जिहड़ा शहीद सिख मिशनरी कॉलेज अमृतसर साहिब दे विच पैदा होया सी। मिशनरी कॉलेज दीआं बहुत देणां ने किसे वेले वक्त मिलिया, फिर तुहाडे नाल साझी करांगा। 4 बंदे शायद हुण मैनूं नाम वी चेते ना होण, आया सिंह, संतोख सिंह, ते 2 नाम होर ने। ਇਹ ਸਰਦਾਰ ਕਿਰਪਾਲ ਸਿੰਘ ਨੇ ਦਰਬਾਰ ਸਾਹਿਬ ਦਾ ਅੰਮ੍ਰਿਤਸਰ ਦੀ ਕਿਤਾਬ ਲਿਖੀ ਹੋਈ ਹੈ, ਉਹਦੇ ਵਿੱਚ ਜ਼ਿਕਰ ਕੀਤਾ ਹੋਇਆ ਵੀ 4 ਬੰਦੇ ਈਸਾਈ ਬਣ ਚੱਲੇ ਸਨ, ਉਹਦੇ ਤੋਂ ਗਿਆਨੀ ਦਿੱਤ ਸਿੰਘ ਨੇ ਅਤੇ ਪ੍ਰੋਫੈਸਰ ਗੁਰਮੁਖ ਸਿੰਘ ਨੇ ਇਹ ਸੋਚ ਕੇ ਫਿਰ ਖਾਲਸਾ ਇਹ ਸ਼ਹੀਦ ਸਿੱਖ ਮਿਸ਼ਨ ਕਾਲਜ ਖੋਲ੍ਹਿਆ ਸੀ ਅਤੇ ਖਾਲਸਾ ਕਾਲਜ ਖੋਲ੍ਹੇ ਸਨ ਤਾਂ ਕਿ ਸਿੱਖਾਂ ਨੂੰ ਸਿੱਖਣ ਦੀ ਤਲੀਮ ਦਿੱਤੀ ਜਾ ਸਕੇ। ਪ੍ਰੋਪਚਾਰਿਕ ਵੱਖਰਾ ਪੱਖ ਹੈ, ਪਰ 14 ਬੰਦੇ ਉਹਨੇ ਆਪਣੇ ਵਿੱਚ ਭਰਤੀ ਕਰਵਾ ਦਿੱਤੇ ਸਨ, ਪਰ ਇਹ ਸਿੱਖੀ ਦਾ ਗਿਆਨ ਲੈ ਕੇ ਅਤੇ ਅੱਗੇ ਵੰਡਿਆ ਕਰਨਗੇ ਇਹ ਡਾਕਟਰ ਅੰਬੇਡਕਰ ਨੇ। ਹੁਣ ਧਿਆਨ ਦੇਣਗੇ ਬਦਕਿਸਮਤੀ ਕਿਤੇ ਸਿੱਖਾਂ ਦੇ ਕੋਲ ਲੀਡਰ ਚੰਗਾ ਹੁੰਦਾ ਨਾ, ਅੱਜ ਤੱਕ ਕਿਤੇ ਸਿੱਖਾਂ ਕੋਲ ਲੀਡਰ ਚੰਗਾ ਹੁੰਦਾ ਨਾ ਅਤੇ ਨਾ ਮਰਦੇ, ਨਹੀਂ ਤਾਂ ਬਹਾਦਰਾਂ ਦੀ ਕੌਮ ਸੀ, ਮਾਰਨ ਵਾਲਾ ਕੌਮ ਸੀ। ਕਿਸੇ ਇੱਕ ਜਗ੍ਹਾ ਦਾ ਨਿਸ਼ਚਿਤ ਨਾ ਕਰ ਲਿਓ, ਸਾਰੀਆਂ ਥਾਵਾਂ ਦੇ ਉੱਤੇ ਸਾਡਾ ਇਹੋ ਹੱਕ ਹੈ। ਜਿਹੜੀ ਗੱਲ ਕਰਨ ਲੱਗਾ ਸਾਂ ਕਿ ਜਦੋਂ ਵੀ ਕਦੇ ਕੌਮ ਮਰੀ ਹੈ ਇਹ ਆਪਣੇ ਆਗੂਆਂ ਦੇ ਹੱਥੋਂ ਮਰੀ ਹੈ, ਇਹ ਕੌਮ ਨਹੀਂ ਮਰਨ ਵਾਲੀ, ਨਾ ਇਹਦਾ ਗੁਰੂ ਧੋਖਾ ਦੇਣ ਵਾਲਾ, ਨਾ ਇਹਦੇ ਸਿੱਖ ਧੋਖਾ ਦੇਣ ਵਾਲੇ ਨੇ। ਉਦੋਂ ਮਾਸਟਰ ਤਾਰਕ ਸਿੰਘ ਨੇ ਆਪਣਾ ਇੱਕ ਨਾਲ ਦਾ ਸਾਥੀ ਮਾਸਟਰ ਸੁਜਾਨ ਸਿੰਘ ਉਹਨੂੰ ਕੁਝ ਲਿਖ ਕੇ ਭੇਜ ਦਿੱਤਾ ਵੀ ਤੂੰ ਇਉਂ ਕਰ, ਮਹਾਤਮਾ ਗਾਂਧੀ ਕੋਲੋਂ ਪੁੱਛ ਲੈ ਭਈ ਇਹ 6 ਕਰੋੜ ਬੰਦੇ ਸਿੱਖ ਬਣ ਲੱਗੇ ਨੇ ਤੇ ਤੁਹਾਨੂੰ ਕੋਈ ਤਰਾਸ਼ ਨਹੀਂ, ਪਰ ਅਜੇ ਨਾ ਪੁੱਛਦੇ ਤਾਂ ਕੀ ਫਰਕ ਪੈਣ ਲੱਗਾ ਸੀ। ਔਰ ਉਹਨਾਂ ਨੇ ਭੇਜ ਦਿੱਤੇ ਉਹ, ਤੇ ਮਾਸਟਰ ਸੁਜਾਨ ਸਿੰਘ ਨੇ ਜਦੋਂ ਜਾ ਕੇ ਇਸ ਮਹਾਤਮਾ ਗਾਂਧੀ ਨਾਲ ਗੱਲ ਕੀਤੀ ਔਰ ਇਹਨੂੰ ਜਾ ਕੇ ਦੱਸਿਆ ਵੀ ਇਹ ਲੋਕ ਦਲਿਤ, ਮੈਂ ਅਸ਼ੂਤ ਸ਼ਬਦ ਨਹੀਂ ਵਰਤ ਰਿਹਾ, ਦਲਿਤ ਇੱਕ ਮੈਂ ਬੇਨਤੀ ਕਰਦੇ ਆ, ਉਹ ਵਿੱਚੋਂ ਹੀ ਹੈ, ਕਈ ਗੱਲਾਂ ਚੇਤੇ ਆ ਜਾਂਦੀਆਂ ਨੇ,
ਤੁਸੀਂ ਅੱਜ ਵੀ ਇਹ ਸ਼ਬਦ ਵਰਤ ਰਹੇ ਹੋ, ਮੈਨੂੰ ਬੜਾ ਦੁੱਖ ਲੱਗਦਾ ਹੈ, ਕਿਉਂਕਿ ਸਾਡਾ ਸ਼ਬਦ ਨਹੀਂ ਹੈ, ਉਹ ਸ਼ਬਦ ਵਰਤ ਰਹੇ ਹੈ ਭਾਈ। ਅਸੀਂ ਕਈ ਵਾਰੀ ਕੋਈ ਗੱਲ ਕਰਨ ਦੀ ਫਲਾਣੇ ਆਹ ਧਰਮੀਆਂ ਦਾ ਬੰਦਾ ਸੀ, ਮਾਫ ਕਰਨਾ, ਇਹ ਹਿੰਦੂ ਧਰਮ ਦਾ ਦਿੱਤਾ ਹੋਇਆ ਸ਼ਬਦ ਹੈ, ਕਿਉਂਕਿ ਉਹ ਕਹਿੰਦੇ ਨੇ ਵੀ ਜਿਹੜਾ ਸ਼ੂਦਰ ਉਹ ਧਰਮ ਨਹੀਂ ਧਾਰਨ ਕਰ ਸਕਦਾ। ਸਿੱਖੀ ਕਦੇ ਉਹਨੂੰ ਅਧਰਮੀ ਨਹੀਂ ਮੰਨਦੀ, ਸਿੱਖੀ ਉਹਨੂੰ ਧਰਮੀ ਮੰਨਦੀ ਹੈ, ਸਿੱਖੀ ਤਾਂ ਉਹਨੂੰ ਰੇਟਾ ਗੁਰੂ ਕਾ ਬੇਟਾ ਮੰਨਦੀ ਹੈ, ਸਿੱਖੀ ਨਹੀਂ ਨਫ਼ਰਤ ਕਰਦੀ ਇਸ ਗੱਲੋਂ। ਇਸ ਲਈ ਕਦੇ ਸ਼ਬਦ ਆਪਾਂ ਵਰਤਿਆ ਕਰੀਏ ਹਿੰਦੂ ਧਰਮ ਦਾ ਦਿੱਤਾ ਹੋਇਆ ਸ਼ਬਦ ਹੈ, ਸਾਡਾ ਨਹੀਂ ਹੈ। ਖੈਰ ਇੱਕ ਵੱਖਰੀ ਗੱਲ ਹੈ, ਆਪਾਂ ਅੱਗੇ ਚੱਲੀਏ, ਇਹ ਕੁਛ ਤੁਹਾਡੇ ਨਾਲ ਸਾਂਝਾ ਕਰਨਾ। ਹੁਣ ਜਦੋਂ ਉਹਨੇ ਮਹਾਤਮਾ ਗਾਂਧੀ ਨੂੰ ਜਾ ਕੇ ਗੱਲ ਪੁੱਛੀ ਤੇ ਉਹਨਾਂ ਨੇ ਜਾ ਕੇ ਪਹਿਲੀ ਗੱਲ ਕੀਤੀ ਮਾਸਟਰ ਸੁਜਾਨ ਸਿੰਘ ਜੀ ਹੋਰਾਂ ਨੇ ਵੀ, ਇਹ ਲੋਕ ਦਲਿਤ ਨੇ ਜਿਹੜੇ ਇਹ ਸਿੱਖ ਬਣ ਲੱਗੇ ਨੇ 6 ਕਰੋੜ ਡਾਕਟਰ ਅੰਬੇਦਕਰ ਦੇ ਮੁਤਾਬਕ, ਤੇ ਤੁਹਾਨੂੰ ਕੋਈ ਇਤਰਾਜ਼? ਉਹਨੇ ਜਵਾਬ ਦੇਣ ਦੀ ਬਜਾਏ ਉਹਨੇ ਇੱਕ ਗੱਲ ਕਹੀ ਸੀ, ਕਹਿਣ ਲੱਗਿਆ ਕੀ ਸਿੱਖ ਹਿੰਦੂ ਹੈ? ਮਾਸਟਰ ਸੁਜਾਨ ਸਿੰਘ ਨੇ ਜਵਾਬ ਦਿੱਤਾ ਵੀ ਨਹੀਂ, ਸਿੱਖ ਹਿੰਦੂ ਨਹੀਂ, ਸਿੱਖ ਹਿੰਦੂ ਨਹੀਂ, ਸਿੱਖ ਆਪਣੀ ਕੌਮ ਹੈ। ਸ਼ਾਇਦ ਆਪ ਨੂੰ ਪਤਾ ਹੋਵੇ ਵੀ ਭਾਈ ਕਾਨ ਸਿੰਘ ਰਾਭਾ ਨੇ ਕਿਤਾਬ ਲਿਖੀ ਸੀ ਉਹਨਾਂ ਸਮੇਂ 'ਚ, ਹਮ ਹਿੰਦੂ ਨਹੀਂ, ਉਹ ਇਸੇ ਲਈ ਲਿਖਣੀ ਪਈ ਸੀ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ, ਕਿਉਂਕਿ ਇਹਨਾਂ ਲੋਕਾਂ ਨੇ ਬਹੁਤ ਕੁਝ ਬੇਈਮਾਨਾ ਕਰ ਲਿਆ ਸੀ। ਤੇ ਉਸ ਵੇਲੇ ਜਦੋਂ ਇਹ ਗੱਲ ਕਹੀ ਵੀ ਕੀ ਸਿੱਖ ਹਿੰਦੂ ਹਨ, ਉਹਨੇ ਮਾਸਟਰ ਸੁਜਾਨ ਸਿੰਘ ਨੇ ਕਿਹਾ ਵੀ ਨਹੀਂ, ਸਿੱਖ ਹਿੰਦੂ ਨਹੀਂ। ਉਹਨਾਂ ਆਖਿਆ ਫਿਰ ਜਿਹੜੇ 6 ਕਰੋੜ ਲੋਕ ਨੇ ਇਹ ਫਿਰ ਸਿੱਖੀ ਕਿਉਂ ਧਾਰਨ ਕਰਨ ਲੱਗੇ ਨੇ, ਇਹ ਮੁਸਲਮਾਨ ਕਿਉਂ ਨਹੀਂ ਬਣ ਜਾਂਦੇ? ਮਾਸਟਰ ਸੁਜਾਨ ਸਿੰਘ ਨੇ ਉਹਨੂੰ ਗੱਲ ਚੇਤੇ ਕਰਵਾਈ ਵੀ ਤੁਸੀਂ ਚਿੱਠੀ ਲਿਖੀ ਸੀ ਮੈਨੂੰ। ਮਾਸਟਰ ਸੁਜਾਨ ਸਿੰਘ ਨੇ ਮਹਾਤਮਾ ਗਾਂਧੀ ਨੂੰ ਇੱਕ ਗੱਲ ਚੇਤੇ ਕਰਵਾਈ ਵੀ ਤੁਸੀਂ ਕਿਸੇ ਵੇਲੇ ਇੱਕ ਚਿੱਠੀ ਲਿਖੀ ਸੀ ਮੈਨੂੰ, ਔਰ ਉਹਦੇ ਵਿੱਚ ਤੁਸੀਂ ਇਹ ਵਾਸਤਾ ਪਾਇਆ ਸੀ ਵੀ ਮੈਂ ਇੱਕ ਹਿੰਦੁਸਤਾਨੀ ਹੈ, ਨਾ ਮੈਂ ਮੁਸਲਮਾਨ, ਨਾ ਮੈਂ ਹਿੰਦੂ, ਨਾ ਮੈਂ ਸਿੱਖ, ਨਾ ਮੈਂ ਈਸਾਈ, ਨਾ ਮੈਂ ਜੈਨੀ, ਨਾ ਮੈਂ ਬੋਧੀ, ਮੈਂ ਕਿਸੇ ਧਰਮ ਦੇ ਵਿੱਚ ਇਹੋ ਜਿਹਾ ਵਿਤਕਰਾ ਨਹੀਂ ਕਰਾਂਗਾ, ਮੈਂ ਇੱਕ ਹਿੰਦੁਸਤਾਨੀ ਹੈ ਅਤੇ ਹਿੰਦੁਸਤਾਨੀ ਇਨਸਾਨ ਬਣ ਕੇ ਵਿਚਰਾਂਗਾ। ਫਿਰ ਮੈਂ ਤੁਹਾਨੂੰ ਪੁੱਛਦਾ, ਮਾਸਟਰ ਸੁਜਾਨ ਸਿੰਘ ਜੀ ਨੇ ਕਿਹਾ ਵੀ ਤੁਹਾਡੀ ਇਹ ਲਿਖੀ ਹੋਈ ਗੱਲ ਹੈ, ਮੈਨੂੰ ਆਇਆ ਹੋਇਆ ਪੱਤਰ ਹੈ, ਅਤੇ ਮੈਨੂੰ ਦੱਸੋ ਕਿ ਤੁਸੀਂ ਉਸ ਵੇਲੇ ਤੇਰੇ ਜਾਣਾ ਕੁਛ ਝੂਠ ਦਾ ਕਬਾੜ ਦਾ ਕੰਮ ਕੀਤਾ ਸੀ? ਜੇ ਤੁਹਾਨੂੰ ਅੱਜ ਇਹਨਾਂ 'ਤੇ ਸਿੱਖ ਬਣਨ 'ਤੇ ਤਕਲੀਫ ਹੈ, ਤੁਹਾਨੂੰ ਕੀ ਇਸ ਗੱਲ ਦਾ ਫਰਕ ਪੈਂਦਾ? ਤੁਸੀਂ ਕਹਿੰਦੇ ਵੀ ਸਿੱਖ ਬਣ ਜਾਣ, ਭਾਵੇਂ ਕੁਝ ਬਣ ਜਾਣ, ਤੁਸੀਂ ਮੁਸਲਮਾਨ ਬਣਾਉਣ ਲਈ ਤਿਆਰ ਹੋ ਪਰ ਸਿੱਖ ਬਣਾਉਣ ਲਈ ਤਿਆਰ ਨਹੀਂ। ਤਾਂ ਉਸ ਵੇਲੇ ਉਹਨਾਂ ਨੇ ਇੱਕ ਜਵਾਬ ਦਿੱਤਾ ਸੀ, ਉਦੋਂ ਕਹਿਣ ਲੱਗੇ ਹਾਂ, ਤੇ ਮਾਸਟਰ ਸੁਜਾਨ ਸਿੰਘ ਇਹ ਗੱਲ ਕਹਿ ਕੇ ਭਾਈ ਤੇਰੇ ਵਰਗਾ ਦੰਭੀ ਮੈਂ ਕੋਈ ਨਹੀਂ ਦੇਖਿਆ, ਪਖੰਡੀ ਮੈਂ ਕੋਈ ਨਹੀਂ ਦੇਖਿਆ, ਇਹ ਬਕਾਇਦਾ ਦੇਖੇ ਹੋਏ ਬੱਚਿਆਂ ਨੇ, ਮੈਂ ਬੇਨਤੀ ਕਰਾਂ। ਤੇ ਉਦੋਂ ਇਹ ਗੱਲ ਕਹਿ ਕੇ ਤੇ ਉਹ ਉੱਠ ਕੇ ਆ ਗਏ, ਸਮਝੀ ਮੈਂ ਤੇਰੇ ਨਾਲ ਹੋਰ ਗੱਲ ਨਹੀਂ ਕਰਨੀ। ਹੁਣ ਇੱਕ ਅਹਿਮ ਨੁਕਤਾ ਨੋਟ ਕਰੇ, ਜਿਹੜੇ ਦਲਿਤ ਸਨ ਉਹ ਡਾਕਟਰ ਅੰਬੇਦਕਰ ਦੇ ਮਗਰ ਲੱਗੇ ਹੋਏ ਸਨ, ਹੋਣਾ ਵੀ ਚਾਹੀਦਾ ਸੀ, ਉਹਨਾਂ ਦਾ ਲੀਡਰ ਹੈ, ਹੋਣਾ ਵੀ ਚਾਹੀਦਾ ਸੀ। ਪਰ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਤੇ ਕੰਮ ਕੋਈ ਨਹੀਂ ਬਣਿਆ, ਹੁਣ ਦੇਖੋ ਕਿ ਨਵਾਂ ਕੰਮ ਤੇ ਖੇਡਿਆ ਗਿਆ, ਇੱਕ ਨਵਾਂ ਪਖੰਡ ਖੇਡਿਆ ਗਿਆ, ਇਸੇ ਮਹਾਤਮਾ ਗਾਂਧੀ ਨੇ, ਵੈਸੇ ਤਾਂ ਨਾਮ ਮੋਹਨ ਚੰਦ, ਮੋਹਨ ਕਰਮਚੰਦ ਗਾਂਧੀ ਹੈ, ਮੋਹਨਦਾਸ ਕਰਮਚੰਦ ਗਾਂਧੀ ਹੈ, ਨਾ ਮਹਾਤਮਾ ਸ਼ਬਦ ਤਾਂ ਇਹਨਾਂ ਲਾ ਲਿਆ ਆਪਣੇ ਨਾਲ, ਹੈ ਨਹੀਂ 1923 ਵਿੱਚ ਇਹ ਆਪੇ ਹੀ ਲਿਖਣ ਲੱਗ ਪਿਆ ਸੀ ਬਾਪੂ, ਆਪਣੀ ਚਿੱਠੀਆਂ ਦੇ ਅਖੀਰ ਵਿੱਚ ਬਾਪੂ ਲਿਖਣ ਲੱਗ ਪਿਆ ਸੀ, ਸਿੱਖ ਨੂੰ ਸੁਚੇਤ ਹੋਣਾ ਚਾਹੀਦਾ ਸਾਡਾ ਬਾਪੂ ਤਾਂ ਕੋਈ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚਾ ਪਾਤਸ਼ਾਹ ਜੀ ਥਾਂ ਥਾਂ ਦੇ ਬਾਪੂ ਨਹੀਂ ਬਣਾਉਂਦੇ, ਮਾਫ ਕਰਨਾ ਸ਼ਬਦ ਤੁਹਾਨੂੰ ਥੋੜ੍ਹੇ ਲੱਗਣਗੇ, ਅਸੀਂ ਥਾਂ ਥਾਂ ਦੇ ਬਾਪ ਨਹੀਂ ਬਣਾਉਂਦੇ, ਅਸੀਂ ਤੇ ਇੱਕੋ ਹੀ ਬਾਪੂ ਦੀ ਗੋਦ ਵਿੱਚ ਬੈਠਦੇ ਹਾਂ, ਉਹ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਸੱਚਾ ਪਾਤਸ਼ਾਹ, ਉਹ ਧੋਖਾ ਨਹੀਂ ਕਰਦਾ ਸਾਡੇ ਨਾਲ, ਉੱਥੇ ਆਪਣਾ ਆਪਾ ਵਾਰ ਨਹੀਂ ਕਿਹਾ ਹੈ, ਐਸੇ ਨਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰੂ ਕੋ ਬਲ ਬਲ ਜਾਈਏ ਆਪ ਮੁਕਤ ਹੋਏ ਤਾਰੇ, ਜਿਹੜੀ ਬੇਨਤੀ ਕਰਨ ਲੱਗਾ ਸੋ ਦੇ ਵੱਲ ਫਿਰ ਖਿਆਲ ਕਰਿਓ। ਤੇ ਉਦੋਂ ਇਹਨੇ ਇੱਕ ਪਖੰਡ ਰਚਿਆ ਮਦਨ ਮੋਹਨ ਮਾਲਵੀਆ, ਇੱਕ ਬੜਾ ਅਹਿਮ ਮੁੱਦਾ ਪਿਆ ਸਿਆਸਤ ਵਿੱਚ, ਔਰ ਇਹ ਮਦਨ ਮੋਹਨ ਮਾਲਵੀਏ ਨੂੰ ਪ੍ਰੈਸ਼ਰ ਪਾਇਆ ਇਹਦੇ ਵਿੱਚ ਸਰਕਾਰ ਦੇ ਉੱਤੇ ਦਬਾਅ ਪਾ ਭਈ ਇਹ ਲੋਕ ਜਿਹੜੇ ਨੇ ਨਾ ਉਹ ਇਹ ਕਿਤੇ ਸਿੱਖ ਨਾ ਬਣ ਜਾਣ, ਤੁਸੀਂ ਜਲਦੀ ਤੋਂ ਜਲਦੀ ਦਲਿਤਾਂ ਦੇ ਲਈ ਵਿਸ਼ੇਸ਼ ਸਹੂਲਤਾਂ ਦਾ ਐਲਾਨ ਕਰੋ ਜਿੰਨੀ ਜਲਦੀ ਹੋ ਸਕਦਾ ਹੈ, ਭਈ ਅਸੀਂ ਤੁਹਾਨੂੰ ਰਾਜ ਭਾਗ ਮਿਲਣ 'ਤੇ ਤੁਹਾਨੂੰ ਵਿਸ਼ੇਸ਼ ਸਹੂਲਤਾਂ ਦੇ ਦਿੱਤੀਆਂ ਜਾਣਗੀਆਂ। ਉਦੋਂ ਇਹਨਾਂ ਨੇ ਵਿਸ਼ੇਸ਼ ਸਹੂਲਤਾਂ ਦੇਣ ਦੀ ਇਹ ਗੱਲ ਕਰ ਹੀ ਰਹੇ ਸਨ, ਤੇ ਇਸੇ ਮਹਾਤਮਾ ਗਾਂਧੀ ਨੇ ਉਹਨਾਂ ਲੋਕਾਂ ਨੂੰ ਆਪਣੇ ਮਗਰ ਲਾਉਣ ਵਾਸਤੇ ਮਰਦ ਵਰਤ ਰੱਖ ਦਿੱਤਾ
मरण वर्त दे विच 21 दिन वर्त चले है ते लोग अंबेडकर नूं भी छड के इसे महात्मा गांधी नाल आके जुड़ के भी साडे हक्कां दी आखी कौन करेगा। याद रखो जे उन्हां दिनां विच एक अखबार भी शुरू कीता हरिजन जिहड़ा अज तक भुलेखे विच पाया होया। हरिजन शब्द दा पिछोकड़ बहुत गंदा है। मैं गुरु ग्रंथ साहिब दी हजूरी च बैठा ते मैं उस शब्द दी व्याख्या नहीं करदा। ਇਹ ਸ਼ਬਦ ਦੇ ਕੇ ਇਹਨਾਂ ਨੇ ਫਿਰ ਦੁਬਾਰੇ ਧੋਖਾ ਕਰ ਲਿਆ ਔਰ ਡਾਕਟਰ ਅੰਬੇਦਕਰ ਬਿਲਕੁਲ ਸਿੱਖ ਬਣ ਲੱਗੇ ਤੇ ਉਹਨਾਂ ਦੇ ਨਾਲ ਜੇ ਬੰਦੇ 6 ਕਰੋੜ ਸਿੱਖ ਬਣ ਲੱਗੇ ਤੇ ਉਹਨਾਂ ਲੋਕਾਂ ਨੂੰ ਇਹਨਾਂ ਨੇ ਸਿੱਖ ਨਹੀਂ ਬਣਨ ਦਿੱਤਾ ਤਾਂ ਕਿ ਇਹਨਾਂ ਦੀ ਕਦੇ ਸਟਰੈਂਥ ਇੱਡੀ ਨਾ ਹੋ ਜਾਏ, ਤਾਕਤ ਇੱਡੀ ਵੱਡੀ ਨਾ ਹੋ ਜਾਏ ਤੇ ਕੱਲ੍ਹ ਕਿਤੇ ਇਹ ਵਕਤ ਨਾ ਆਵੇ ਵੀ ਸਾਡੇ ਬਰਾਬਰ ਆ ਕੇ ਖਲੋ ਜਾਣ। ਇੱਕ ਨੁਕਤਾ ਮੈਂ ਤੁਹਾਡੇ ਨਾਲ ਹੋਰ ਸਾਂਝਾ ਕਰ ਰਿਹਾ, ਫਿਰ ਇੱਥੇ ਹੀ ਗੱਲ ਅੱਗੇ ਤੁਰਨੀ। ਮੈਨੂੰ ਮਾਫ ਕਰਨਾ, ਮੈਂ ਹਕੀਕਤ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜਦੋਂ ਗੋਰੀਆ ਨੇ ਇਹ ਗੱਲ ਦੇਖ ਲਈ ਸੀ, ਮੈਨੂੰ ਹੋ ਸਕਦਾ ਕੋਈ ਨਾਮ ਤੋਂ ਦੇਖ ਲਿਆ ਕੈਨੇਡੀ ਸ਼ਹਿਰ ਇੱਥੇ ਦਾ ਮੈਕਡੋਨਲਡ ਦਾ ਨਾਮ ਦਾ ਕੋਈ ਬੰਦਾ ਸੀ ਜਿਹਨੇ ਮੋਂਟਰੀਅਲ ਸ਼ਹਿਰ ਦੇ ਵਾਸਤੇ ਇਹ ਮੰਗੀ ਸੀ ਵੀ ਸਾਨੂੰ ਸਿੱਖਾਂ ਦੀ ਆਰਮੀ ਦੇ ਦਿਓ ਅਤੇ ਅਸੀਂ ਮੋਂਟਰੀਅਲ ਸ਼ਹਿਰ ਵਿੱਚ ਆਵਾਂਗੇ ਆਪਣਾ। ਉਸ ਤਰ੍ਹਾਂ ਮੈਨੂੰ ਨਾਮ ਵਿਸਰ ਗਿਆ ਅਤੇ ਦੋ ਵਾਰੀ ਜ਼ਿਕਰ ਆਇਆ। ਜਿਹੜੀ ਬੇਨਤੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਸਾਹਿਬ, ਇਤਨੀ ਬਹਾਦਰੀ ਦੇ ਉੱਤੇ ਗੋਰੀਆ ਨੂੰ ਇੱਕ ਗੱਲ ਦਾ ਯਕੀਨ ਸੀ ਭਾਈ ਅਗਰ ਅਸੀਂ ਇਹਨਾਂ ਦਾ ਦੇਸ਼ ਤਾਂ ਛੱਡ ਹੀ ਜਾਵਾਂਗੇ, ਪਰ ਜੇ ਕਿਤੇ ਮੁੜ ਕੇ ਕੋਈ ਗੁਲਾਮ ਕਰਨ ਵਾਲਾ ਦੁਨੀਆਂ 'ਚ ਹੋਇਆ ਤਾਂ ਉਹ ਕਦਾ ਸਿੱਖ ਹੋਏਗਾ, ਜਾਂ ਅਗਰ ਸਾਨੂੰ ਕੋਈ ਲਲਕਾਰਨ ਵਾਲਾ ਬੰਦਾ ਹੋਇਆ ਤਾਂ ਉਹ ਕਦਾ ਸਿੱਖ ਹੋਏਗਾ, ਉਸ ਤੋਂ ਬਿਨਾਂ ਸਾਨੂੰ ਕੋਈ ਲਲਕਾਰ ਨਹੀਂ ਸਕਦਾ। ਗੋਰੀਆ ਨੂੰ ਇਸ ਗੱਲ ਦਾ ਭਰੋਸਾ ਸੀ। ਹੁਣ ਗੋਰੀਆ ਨੇ ਉਸ ਵੇਲੇ ਇੱਕ ਕੁੱਟ ਖੇਡਿਆ, ਮੈਨੂੰ ਮਾਫ ਕਰਨਾ ਮੈਂ ਹਕੀਕਤ ਦੀ ਗੱਲ ਕਹਿਣ ਲੱਗਾ, ਉਸ ਵੇਲੇ ਇੱਕ ਕੁੱਤ ਖੇਡਿਆ ਤੇ ਉਸ ਵੇਲੇ ਸਾਡੀ ਸਿੱਖੀ ਨੂੰ ਜਿਹੜੀ ਸੀ ਨਾ ਅੱਗੇ ਅੱਜ ਤੱਕ ਗੁਰੂ ਨਾਲ ਜੁੜੀ ਹੋਈ ਸੀ, ਉਹਨੂੰ ਇਸ ਵੇਲੇ ਆ ਕੇ ਗੁਰੂ ਡੰਮ ਨਾਲ ਜੋੜ ਦਿੱਤਾ ਤੇ ਸਿੱਖਾਂ ਨੂੰ ਇੰਨਾ ਕੁ ਪਾਰ ਦਿੱਤਾ ਜਿਹੜੇ ਅੱਜ ਤੱਕ ਮੁੜ ਕੇ ਇਕੱਠੇ ਨਹੀਂ ਹੋ ਸਕੇ। ਅੱਜ ਇਹ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਗੱਲਾਂ ਕਰਦੇ ਨੇ, ਲੜਦੇ ਅਕਾਲ ਤਖਤ ਸਾਹਿਬ ਦੇ ਨਾਮ ਤੇ ਹੀ ਨੇ, ਲੜਦੇ ਵੀ ਅਕਾਲ ਤਖਤ ਸਾਹਿਬ ਦੇ ਨਾਮ ਤੇ, ਅਕਾਲ ਤਖਤ ਸਾਹਿਬ ਦੀਆਂ ਗੱਲਾਂ ਕਰਦੇ ਨੇ। ਕੋਈ ਇੱਕ ਸਿੱਖ ਵੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਣ ਲਈ ਤਿਆਰ ਨਹੀਂ, ਭਾਵੇਂ ਅਸੀਂ ਕਿੰਨੇ ਘਰੇ ਚ ਵੱਡੇ ਹੋਏ। ਇਹ ਉਦੋਂ ਸਾਨੂੰ ਪਾੜ ਦਿੱਤਾ ਗਿਆ ਸੀ ਕਿਸੇ ਸਕੀਮ ਦੇ ਨਾਲ, ਕਿਸੇ ਬਹੁਤ ਵੱਡੀ ਗਹਿਰੀ ਸਕੀਮ ਦੇ ਨਾਲ ਵੀ ਕੱਲ੍ਹ ਸਿੱਖ ਕਦੇ ਕਾਮਯਾਬ ਨਹੀਂ ਹੋ ਸਕਣਗੇ। ਅਤੇ ਉਹ ਮਿਲਟਰੀ ਵਿੱਚੋਂ ਆਏ ਹੋਏ ਜਿਹੜੇ ਲੋਕ ਸਨ ਉਹਨਾਂ ਨੇ ਅੱਗੇ ਸਿੱਖੀ ਦੇ ਹੋਏ ਜਿਹੇ ਧੜੇ ਬਣਾ ਦਿੱਤੇ। ਅੱਜ ਵੀ ਸਿੱਖ ਜਿਹੜਾ ਨਾ ਉਹ ਧੜਿਆਂ ਵਿੱਚ ਗੁਲਾਮ ਹੈ, ਉਹ ਸਿੱਖੀ ਦਾ ਗੁਲਾਮ ਨਹੀਂ ਹੈ, ਸਿੱਖੀ ਪ੍ਰਤੀ ਵਫ਼ਾਦਾਰ ਨਹੀਂ ਹੈ। ਜਿਹੜੀ ਗੱਲ ਦਾਸ ਕਰ ਰਿਹਾ ਸੀ ਉਹਦੇ ਬਾਰੇ ਫਿਰ ਖਿਆਲ ਕਰਿਓ, ਇਹ 1936 ਦੀ ਘਟਨਾ ਹੈ। ਡਾਕਟਰ ਅੰਬੇਦਕਰ ਸਿੱਖ ਨਹੀਂ ਬਣ ਸਕਿਆ ਤੇ ਇਹਦੇ ਵਿੱਚੋਂ ਮੂਰਖਤਾਈ ਸਾਡੇ ਲੀਡਰਾਂ ਦੀ ਵੀ ਹੈ, ਇਸ ਕਰਕੇ ਕੋਈ ਦੋ ਰਾਵਾਂ ਨਹੀਂ ਭਾਈ। ਇਹਨਾਂ ਨੂੰ ਚਾਹੀਦਾ ਸੀ ਦ੍ਰਿੜਤਾ ਨਾਲ ਪਹਿਰਾ ਦਿੰਦੇ, ਪਰ ਅਸੀਂ ਇਸ ਗੱਲ ਨੂੰ ਵਿਚਾਰ ਨਹੀਂ ਸਕੇ, ਅਸੀਂ ਇਸ ਗੱਲ ਨੂੰ ਵਿਚਾਰ ਨਹੀਂ ਸਕੇ। ਅੱਗੇ ਚਲੀ ਗਈ ਫਿਰ ਦੁਬਾਰੇ 1946 ਦੇ ਵਿੱਚ ਇੱਕ ਲਾਹੌਰ ਕਲਕੱਤੇ ਦੇ ਵਿੱਚ ਮਾਫ ਕਰਨਾ 1946 ਵਿੱਚ ਕਲਕੱਤੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਪ੍ਰੈਸ ਦੇ ਵਿੱਚ ਇਹ ਗੱਲ ਕਹੀ ਸੀ ਭਾਈ ਮੈਨੂੰ ਇਸ ਗੱਲ 'ਚ ਕੋਈ ਇਤਰਾਜ਼ ਨਹੀਂ, ਜਦੋਂ ਸਾਨੂੰ ਆਜ਼ਾਦੀ ਮਿਲੇਗੀ ਪੰਜਾਬ ਦੀ ਧਰਤੀ ਦੇ ਉੱਤੇ, ਜਦੋਂ ਸਾਨੂੰ ਆਜ਼ਾਦੀ ਮਿਲੇਗੀ ਪੰਜਾਬ ਦੀ ਧਰਤੀ ਦੇ ਉੱਤੇ ਸਿੱਖਾਂ ਦੀ ਇੱਕ ਵੱਖਰਾ ਖਿੱਤਾ ਉੱਥੇ ਇਹੋ ਜਿਹਾ ਦਿੱਤਾ ਜਾਏਗਾ ਜਿੱਥੇ ਇਹ ਆਪਣੇ ਜੀਵਨ ਵਿੱਚ ਦਿੱਤੀਆਂ ਹੋਈਆਂ ਕੁਰਬਾਨੀਆਂ ਅਤੇ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਇਹਨਾਂ ਨੂੰ ਕੋਈ ਧੋਖਾ ਨਹੀਂ ਹੋਏਗਾ। ਇਹ ਪ੍ਰੈਸ ਕਾਨਫਰੰਸ ਦੇ ਵਿੱਚ ਇਹਨੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਲਕੱਤੇ ਦੇ ਵਿੱਚ ਕੀਤੀ 7 ਜੁਲਾਈ 1946 ਦੇ ਵਿੱਚ। ਵਕਤ ਗੁਜ਼ਰਿਆ, ਇਹ ਵੀ ਨਾਲ ਰਿਵਾਜ ਇਸ ਤਰ੍ਹਾਂ ਵਕਤ ਗੁਜ਼ਰਿਆ। ਇੱਕ ਘਟਨਾ ਹੋਰ ਸਾਂਝੀ ਕਰਦੀ ਹੈ, ਜਦੋਂ ਸਾਰਾ ਕੁਝ ਗੋਰਾ ਛੱਡ ਕੇ ਚੱਲਿਆ ਤੇ ਉਹਨੇ ਇੱਕ ਬ੍ਰਿਟਿਸ਼ ਬਰਤਾਨੀਆ ਕੌਂਸਲ ਬਣਾ ਕੇ ਜਾਂ ਕਮਿਸ਼ਨ ਬਣਾ ਕੇ ਉਹਨੇ ਭੇਜਿਆ, ਉਹਦੇ ਵਿੱਚ ਉਹਨਾਂ ਦਾ ਬੰਦਾ ਸੀ ਕ੍ਰਿਪਸ ਤੇ ਐਂਟਲੀ, ਦੋ ਬੰਦੇ ਸਨ ਉਹਨਾਂ ਦੇ ਪ੍ਰਮੁੱਖ ਜਿਹੜੇ ਇਸ ਸਾਰੀ ਇਸ ਨੂੰ ਚਲਾ ਰਹੇ ਸਨ। ਉਹਨਾਂ ਵਿੱਚੋਂ ਪਹਿਲਾਂ ਉਹ ਆਏ ਇੰਡੀਆ, ਦਿੱਲੀ ਦੇ ਵਿੱਚ ਮੀਟਿੰਗ ਹੋਈ
दिल्ली ਦੇ ਵਿੱਚ ਮੈਂ ਨਿੱਕੀ ਜਿਹੀ ਗੱਲ ਵਿੱਚ ਹੋਰ ਰੁਕਣ ਲੱਗਾ ਹੈ। 1947 ਨੂੰ ਜਦੋਂ ਇਹ ਆਜ਼ਾਦ ਹੋ ਗਿਆ ਸੀ ਨਾ ਦੇਸ਼, ਤਦੋਂ ਅਸ਼ੋਕਾ ਰਾਂ ਦੇ ਰਾਸ਼ਟਰਪਤੀ ਭਵਨ ਵਿੱਚ ਅਸ਼ੋਕਾ ਰਾਂ ਦੇ ਹਾਲ ਵਿੱਚ ਡਾਕਟਰ ਰਾਧਾ ਕ੍ਰਿਸ਼ਨ ਅਤੇ ਇਹਦੇ ਨਾਲ ਦੇ ਹੋਰ ਬੰਦੇ ਸਨ ਜਿਹੜੇ, ਉਹਨਾਂ ਨੇ ਇੱਕ ਸਪੀਚ ਕੀਤੀ ਸੀ ਵੀ ਇਹ ਤਾਂ ਸਾਨੂੰ ਜਿਵੇਂ ਅਚਾਨਕ ਝੱਖੜ ਝੁੱਡੇ ਤੋਂ ਕੋਈ ਫੰਡਿੰਗ ਪਵੇ ਨਾ, ਸਾਨੂੰ ਆਜ਼ਾਦੀ ਇਵੇਂ ਮਿਲ ਗਈ ਹੈ, ਸਾਨੂੰ ਆਜ਼ਾਦੀ ਇਵੇਂ ਮਿਲ ਗਈ ਜਿਵੇਂ ਝੱਖੜ ਝੁੱਡੇ 'ਤੇ ਕੋਈ ਫੰਡਿੰਗ ਪਵੇ। ਸਾਡੀ ਪਹੁੰਚ ਤੋਂ ਬਾਹਰ ਸੀ, ਇਹਨਾਂ ਨੂੰ ਆਪੇ ਹੀ ਲੱਗਣਾ ਸੀ ਇਵੇਂ, ਕਿਉਂਕਿ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰੇ ਪਤਾ ਉਹਨਾਂ ਨੂੰ ਹੈ ਨਾ, ਇਹਨਾਂ ਤਾਂ ਕਦੇ ਚਾਖੇ ਨਾਲ ਆਜ਼ਾਦੀ ਥੋੜ੍ਹਾ ਮਿਲ ਜਾਂਦੀ ਹੈ। ਖੈਰ ਜਿਹੜੀ ਆਪਾਂ ਗੱਲ ਕਰ ਰਹੇ ਸਾਂ, ਉਦੋਂ ਇੱਕ ਕਮਿਸ਼ਨ ਆਇਆ ਦਿੱਲੀ ਦੇ ਵਿੱਚੋਂ ਬੈਠ ਕੇ ਮੀਟਿੰਗ ਹੋਈ ਅਤੇ ਉਹਦੇ ਦਰਮਿਆਨ ਇਹਨਾਂ ਸਿੱਖਾਂ ਵੱਲੋਂ ਇੱਕ ਲੀਡਰ ਭੇਜਿਆ ਗਿਆ, ਉਹਨਾਂ ਦਾ ਬਲਦੇਵ ਸਿੰਘ ਹੈ, ਮਾਫ ਕਰਨਾ ਰੱਜ ਕੇ ਗਦਾਰ ਹੋਇਆ। ਜੇ ਕਿਤੇ ਨਿੱਕੀ ਜਿਹੀ ਵੀ ਇਹ ਅਕਲ ਵਰਤ ਲੈਂਦਾ ਨਾ, ਸਿਰਫ ਕਿਹੜੀ ਗੱਲੋਂ ਗਦਾਰੀ ਕੀਤੀ, ਅੱਜ ਵੀ ਆਪਣੀਆਂ ਕੁਰਸੀਆਂ ਖਾਤਰ ਅਸੀਂ ਗਦਾਰੀ ਕਰ ਰਹੇ, ਉਸ 'ਤੇ ਗੱਲ ਤਾਂ ਕੋਈ ਨਹੀਂ। ਇਹਨੇ ਕਿਹੜੀ ਗੱਲੋਂ ਗਦਾਰੀ ਕੀਤੀ, ਇਹਨੇ ਬਿਹਾਰ ਵਿੱਚ ਇਹਦੇ ਪਿਤਾ ਦੇ ਕਾਰਖਾਨੇ ਸਨ ਸਟੀਲ ਦੇ, ਮੇਰੇ ਕਾਰਖਾਨੇ ਕਿਤੇ ਬਾਹਰ ਨਾ ਰਹਿ ਜਾਣ ਅਤੇ ਮੈਂ ਉੱਧੜ ਜਾਵਾਂਗਾ, ਇਸ ਗੱਲ ਕਰਕੇ ਇਹਨੇ ਮੇਰੇ ਕੋਲ ਗਦਾਰੀ ਕਰਨੀ। ਇੱਕ ਹੀ ਗੱਲ ਨੂੰ ਤਵੱਜੋ ਦੇ ਕੇ ਸਮਝਿਓ, ਬਲਦੇਵ ਸਿੰਘ ਨੂੰ ਭੇਜਿਆ ਗਿਆ, ਜਿਹੜੇ ਮੁਸਲਮਾਨ ਸਨ ਉਹਨਾਂ ਵਿੱਚੋਂ ਮਿਸਟਰ ਜਨਾਹ ਨੂੰ ਭੇਜਿਆ ਗਿਆ, ਔਰ ਦੂਜੇ ਪਾਸੇ ਸਿੱਖਾਂ ਵੱਲੋਂ ਬਲਦੇਵ ਸਿੰਘ ਨੂੰ ਭੇਜਿਆ ਗਿਆ। ਅਤੇ ਨਾਲ ਇਹ ਪੜ੍ਹਿਆ ਲਿਖਿਆ ਸੀ ਉਹਨੇ ਜ਼ਮਾਨੇ 'ਚ, ਇਸ ਗੱਲ 'ਚ ਕੋਈ ਦੋਰਾਵਾ ਨਹੀਂ, ਸਿਆਸਤ ਵਿੱਚ ਸ਼ੌਕ ਨਾਲ ਹੀ ਆਇਆ ਸੀ। ਔਰ ਜਿਹੜਾ ਹਿੰਦੂਆਂ ਵੱਲੋਂ ਸੀ ਅਤੇ ਉਹ ਮਹਾਤਮਾ ਗਾਂਧੀ ਅਤੇ ਕਿਆਦਤ ਜਿਹੜੇ ਉਹਨਾਂ ਦੇ ਪ੍ਰਮੁੱਖ ਬੰਦੇ ਸਨ, ਜਦੋਂ ਇਹਨਾਂ ਨੇ ਗੱਲ ਕੀਤੀ ਪੰਡਿਤ ਜਵਾਹਰ ਲਾਲ ਨਹਿਰੂ ਨਾਲ, ਜਦੋਂ ਉਹਨਾਂ ਨੇ ਗੱਲ ਕੀਤੀ, ਇਸ ਕ੍ਰਿਪਸ ਨੇ ਐਂਟਲੀ ਨੇ ਇਹਨਾਂ ਨੂੰ ਗੱਲ ਸਮਝਾਈ ਵੀ ਸੱਜਣਾ ਅਸੀਂ ਤੁਹਾਨੂੰ ਇੱਕ ਵੱਖਰਾ ਖਿੱਤਾ ਦੇਣ ਦੀ ਤਿਆਰ ਹੈ ਅਤੇ ਇੱਕ ਹਿੱਸਾ ਹਿੰਦੁਸਤਾਨ ਦਾ ਹਿੰਦੁਸਤਾਨ ਬਣੇਗਾ, ਇੱਕ ਹਿੱਸਾ ਹਿੰਦੁਸਤਾਨ ਦਾ ਪਾਕਿਸਤਾਨ ਬਣੇਗਾ ਅਤੇ ਇੱਕ ਹਿੱਸਾ ਹਿੰਦੁਸਤਾਨ ਦਾ ਸਿੱਖ ਰਾਜ ਬਣੇਗਾ। ਅਸੀਂ ਇਸ ਗੱਲ ਦੀ ਹਾਮੀ ਹੈ, ਤੁਹਾਨੂੰ ਇਵੇਂ ਦੇਖੇ ਜਾਵਾਂਗੇ ਕਿਉਂਕਿ ਤੁਸੀਂ ਸਾਡੇ ਪ੍ਰਤੀ ਵਫ਼ਾਦਾਰ ਰਹੇ ਹੋ, ਤੁਸੀਂ ਸਾਡੇ ਪ੍ਰਤੀ ਬੜੀਆਂ ਕੁਰਬਾਨੀਆਂ ਕੀਤੀਆਂ ਨੇ, ਅਸੀਂ ਇਸ ਗੱਲ ਨੂੰ ਭੁੱਲਾਂਗੇ ਨਹੀਂ। ਜਦੋਂ ਇਹ ਗੱਲ ਸਾਰੀ ਹੋਈ, ਹੈਰਾਨੀ ਦੀ ਗੱਲ ਹੈ, ਸਿੱਖ ਲੀਡਰਾਂ ਨੇ ਇਹ ਜਾ ਕੇ ਪੰਡਿਤ ਜਵਾਹਰ ਲਾਲ ਨਹਿਰੂ ਫਿਰ ਦੱਸ ਦਿੱਤੀ ਵੀ ਸਾਡੇ ਨਾਲ ਉਹਨੇ ਇਵੇਂ ਵਾਅਦਾ ਕੀਤਾ ਅਤੇ ਪੰਡਿਤ ਜਵਾਹਰ ਲਾਲ ਨਹਿਰੂ ਇਹ ਗੱਲਾਂ ਦੇ ਬਹੁਤ ਮਹਾਨ ਸਨ, ਸ਼ਬਦਾਂ ਦੇ ਬੜਾ ਜਾਦੂ ਸੀ ਇਹਨਾਂ ਦੇ ਕੋਲ, ਜਾਦੀ ਦਾ ਮੋਹਦੇ ਨੇ ਸਨ ਲੋਕਾਂ ਨੂੰ। ਇਹਨਾਂ ਨੇ ਬਲਦੇਵ ਸਿੰਘ ਨੂੰ ਮੋਹਰਿਆ ਵੀ ਸਾਡੇ ਇਸ ਗੱਲ ਨੂੰ ਆਪਾਂ ਕਿਤੇ ਵੇਲੇ ਬੈਠ ਕੇ ਫਿਰ ਖੁੱਲ੍ਹੀ ਵਿਚਾਰ ਕਰਾਂਗੇ ਅਤੇ ਫਿਰ ਪਤਾ ਲੱਗੇਗਾ ਆਪਾਂ ਨੂੰ ਅਤੇ ਤੁਸੀਂ ਇਸ ਗੱਲ ਦੇ ਵਿੱਚ ਨਾ ਆਏ ਹੋ, ਜੇ ਤੁਸੀਂ ਇਹ ਕਹਿ ਰਹੇ ਹੋ ਕਿ ਸਾਨੂੰ ਹਿੰਦੂਆਂ 'ਤੇ ਯਕੀਨ ਹੈ। ਮਾਸਟਰ ਬਲਦੇਵ ਸਿੰਘ, ਜਿਹਨਾਂ ਵਿੱਚ ਮਾਸਟਰ ਤਾਰਾ ਸਿੰਘ ਵੀ ਨਾਲ ਸਾਥੀ ਸੀ, ਇਸ ਗੱਲ 'ਚ ਕੋਈ ਨੋਰਾ ਬਣੀ, ਮਾਸਟਰ ਤਾਰਾ ਸਿੰਘ ਨਾਲ ਹੈ ਪਰ ਮਾਸਟਰ ਬਲਦੇਵ ਸਿੰਘ ਗੱਲ ਕਰਦੇ ਨਹੀਂ ਯਾਦ ਰੱਖਿਆ, ਪੜ੍ਹੇ ਲਿਖਿਆ ਸੀ ਨਾਲੇ ਵੀ ਗੱਲ ਚੇਤਾ ਰੱਖਿਓ, ਮਾਸਟਰ ਤਾਰਾ ਸਿੰਘ ਵੀ ਪੜ੍ਹਿਆ ਲਿਖਿਆ ਪਰ ਇਹ ਹਿੰਦੂ ਘਰਾਣੇ ਚੋਂ ਆਇਆ ਹੋਇਆ, ਦਿਲ ਦਾ ਕਮਜ਼ੋਰ ਸੀ, ਫੈਸਲਾ ਨਹੀਂ ਸੀ ਲੈ ਪਾਉਂਦਾ, ਜਿਹੜੀ ਸ਼ਖਸੀਅਤ ਨੂੰ ਸਾਹਮਣੇ ਰੱਖੀ ਇਹ ਹਿੰਦੂ ਪਰਿਵਾਰ ਤੋਂ ਆਇਆ ਹੋਇਆ। ਮਾਸਟਰ ਤਾਰਾ ਸਿੰਘ ਦਾ ਪਿਛੋਕੜ ਹਿੰਦੂ ਖੱਤਰੀ ਹੈ। ਜਦੋਂ ਇਸ ਪਾਸੇ ਇਹਨਾਂ ਦੀ ਗੱਲਬਾਤ ਸ਼ੁਰੂ ਹੋਈ ਤੇ ਉਹਨਾਂ ਨੇ ਫਿਰ ਪੰਡਿਤ ਜਵਾਹਰ ਲਾਲ ਨਹਿਰੂ ਨੇ ਉਹਨੇ ਵਾਲੇ ਪਾਸੇ ਫਿਰ ਲਾ ਲਿਆ, ਫਿਰ ਜਦੋਂ ਇੱਥੇ ਗੱਲ ਪੂਰੀ ਬੰਨੇ ਨਾ ਲੱਗ ਸਕੀ ਤੇ ਗੋਰਿਆਂ ਨੇ ਇੰਗਲੈਂਡ ਬੁਲਾਇਆ ਇਹਨੂੰ ਤੇ 3 ਵਜੇ ਫਿਰ ਚਲੇ ਗਏ। ਜਦੋਂ ਉੱਥੇ 3 ਬੰਦੇ ਗਏ ਤੇ ਉਹਨਾਂ ਵਿੱਚੋਂ ਜਦੋਂ ਇਹਨਾਂ ਨੂੰ ਮਿਸਟਰ ਜਨਾਹ ਨੂੰ ਇਹਨਾਂ ਨੇ ਗੱਲ ਕਹੀ ਗੋਰਿਆਂ ਨੇ ਤੇ ਐਂਟਲੀ ਨੇ ਗੱਲ ਕਹੀ ਵੀ ਦੇਖੋ ਤੁਸੀਂ ਇਹਨੂੰ ਕਿਵੇਂ ਪਾਕਿਸਤਾਨ ਬੁਲਾਓਗੇ, ਬੜਾ ਛੋਟਾ ਜਿਹਾ ਤੁਹਾਡਾ ਦੇਸ਼ ਬਣਨਾ, ਇਹਨੂੰ ਕਿਵੇਂ ਤੁਸੀਂ ਚਲਾਓਗੇ ਜਾਂ ਸਾਰਾ ਸਿਸਟਮ ਬਣਾਓਗੇ, ਤਾਂ ਬਹੁਤ ਛੋਟਾ, ਮੈਂ ਹੈਰਾਨ ਹੈ ਇੱਥੇ ਲੀਡਰਾਂ ਤੋਂ। ਅਤੇ ਉਹਨਾਂ ਨੇ ਬੋਝੇ 'ਚੋਂ ਰੁਮਾਲ ਕੱਢਿਆ, ਰੁਮਾਲ ਕੱਢ ਕੇ ਉਹਦੇ ਟੇਬਲ 'ਤੇ ਵਿਛਾ ਕੇ ਕਹਿਣ ਲੱਗੇ, ਇੰਨਾ ਕੁ ਮਿਲ ਸਕਦਾ ਪਾਕਿਸਤਾਨ, ਇੰਨਾ ਕੁ ਮਿਲ ਸਕਦਾ, ਜਿੰਨਾ ਕੁ ਰੁਮਾਲ ਹੈ ਇੰਨਾ ਕੁ ਮਿਲ ਸਕਦਾ, ਜੇ ਇੰਨਾ ਕੁ ਮਿਲ ਸਕਦਾ ਮੈਨੂੰ ਇੰਨਾ ਦੇ ਦਿਓ, ਮੈਂ ਆਪਣੀ ਬਾਲ ਬੂਤੇ ਦੇ ਆਪੇ ਬਣਾ ਲਵਾਂਗਾ, ਜੇ ਇੰਨਾ ਹਿੱਸੇ ਆਉਂਦਾ ਮੇਰੇ ਮੈਨੂੰ ਇੰਨਾ ਹੀ ਦੇ ਦਿਓ, ਮੈਂ ਇੰਨਾ ਲੈਣਾ, ਮੈਂ ਵੱਖਰਾ ਮੈਂ ਇਹਨਾਂ ਨਾਲ ਨਹੀਂ ਲੈਣਾ। ਉੱਥੇ ਜਾ ਗਿਆ, ਜਦੋਂ ਇਹਨਾਂ ਦੇ ਵਿੱਚੋਂ ਦੋਨਾਂ ਦਾ ਫੈਸਲਾ ਹੋ ਗਿਆ ਹਿੰਦੁਸਤਾਨ ਅਤੇ ਪਾਕਿਸਤਾਨ ਦਾ,
ਸਿਖਰ ਹਜੇ ਵੀ ਨਹੀਂ ਹੋਇਆ ਤੇ ਤਿੰਨੇ ਜਣੇ ਉੱਠ ਕੇ ਆ ਗਏ ਪੰਡਿਤ ਜਵਾਹਰ ਲਾਲ ਨਹਿਰੂ ਮਿਸਟਰ ਜਨਾਹ ਤੇ ਨਾਲ ਬਲਦੇਵ ਸਿੰਘ ਜੀ ਉੱਠ ਕੇ ਆ ਗਏ। ਜਦੋਂ ਉੱਠ ਕੇ ਆਏ ਤੇ ਐਂਟਲੀ ਨੇ ਇਹਦੇ ਮਗਰ ਲਾਰਡ ਐਂਟਲੀ ਉਹਦੇ ਮਗਰ ਬਲਦੇਵ ਸਿੰਘ ਨੇ ਫਿਰ ਸੁਨੇਹਾ ਭੇਜਿਆ ਵੀ ਤੂੰ ਨਾ ਜਾ, ਤੇਰੇ ਨਾਲ ਹਜੇ ਅਸੀਂ ਗੱਲ ਫਿਰ ਕਰਨੀ ਹੈ ਕਿਉਂਕਿ ਇਹ ਲੋਕ ਤੈਨੂੰ ਧੋਖੇ 'ਚ ਰੱਖ ਰਹੇ ਨੇ, ਅਸੀਂ ਤੇਰੇ ਕੱਢਿਆ ਗੱਲ ਕਰਨੀ ਹੈ। ਜਹਾਜ ਵਿੱਚ ਬੈਠਣ ਲੱਗੇ ਸਨ ਬਲਦੇਵ ਸਿੰਘ, ਫਿਰ ਪੰਡਿਤ ਜਵਾਹਰ ਲਾਲ ਨਹਿਰੂ ਦੱਸ ਦਿੱਤੇ ਮੈਨੂੰ ਇਕੱਲੇ ਨੂੰ ਬੁਲਾਉਂਦੇ ਨੇ ਤੇ ਉਹਨੇ ਫਿਰ ਪੰਡਿਤ ਜਵਾਹਰ ਲਾਲ ਨਹਿਰੂ ਨੇ ਫਿਰ ਇਹਨਾਂ ਨੂੰ ਗੱਲ ਕਹਿ ਦਿੱਤੀ, ਕਹਿੰਦੇ ਕਿ ਤੈਨੂੰ ਨਹੀਂ ਜਾਣਾ ਚਾਹੀਦਾ, ਤੂੰ ਸਾਡੇ 'ਤੇ ਯਕੀਨ ਕਰ, ਆਪਾਂ ਕਿੰਨੇ ਚਿਰਾਂ ਤੋਂ ਇਕੱਠੇ ਹੈ, ਸਾਡੀਆਂ ਪੁਰਾਣੀਆਂ ਨਸਲਾਂ ਇਕੱਠੀਆਂ ਚੱਲੀਆਂ ਆ ਰਹੀਆਂ ਨੇ ਤੇ ਤੁਹਾਡੇ ਨਾਲ ਅਸੀਂ ਕੋਈ ਧੋਖਾ ਨਹੀਂ ਕਰਾਂਗੇ, ਤੁਸੀਂ ਬਿਲਕੁਲ ਆਜ਼ਾਦੀ ਨਾਲ ਜੀਵੋਗੇ ਤੇ ਕਿਸੇ ਕਿਸਮ ਦਾ ਵੀ ਤੁਹਾਡੇ ਨਾਲ ਟੇਕ ਕਰਨ ਦਾ ਫਰੇਮ ਨਹੀਂ ਹੋਵੇਗਾ ਤੇ ਤੁਸੀਂ ਇਹਨਾਂ ਨੂੰ ਇਹ ਗੱਲ ਕਹਿੰਦੇ ਵੀ ਸਾਨੂੰ ਹਿੰਦੂ ਧਰਮ ਦੇ ਉੱਤੇ ਪੂਰਨ ਯਕੀਨ ਹੈ। ਪਰ ਯਾਦ ਰੱਖਿਓ ਜੇ ਸਿੱਖੀ ਦੇ ਲੀਡਰਾਂ ਨੇ ਇਹ ਗੱਲ ਪ੍ਰਵਾਨ ਕਰ ਲਈ ਵੀ ਅਸੀਂ ਹਿੰਦੁਸਤਾਨ ਨਾਲ ਜੀਵ ਕੇ ਖੁਸ਼ੀ ਰਵਾਂਗੇ, ਅਸੀਂ ਹਾਲਾਂਕਿ ਮੁਸਲਮਾਨ ਧਰਮ ਜਿਹੜਾ ਨਾ ਉਹ ਸਿੱਖੀ ਦੇ ਬਹੁਤ ਨੇੜੇ ਹੈ, ਸਿਰਫ ਇੱਕ ਦੋ ਗੱਲਾਂ ਦਾ ਟਕਰਾਅ ਹੈ ਉਹਨਾਂ ਦਾ, ਬਾਕੀ ਸਾਰੀਆਂ ਗੱਲਾਂ ਇੱਕ ਅੱਲਾ ਦੀ ਇਬਾਦਤ ਤੋਂ ਕਰਦੇ ਨੇ, ਇੱਕ ਰੱਬ ਦੀ ਬੰਦਗੀ ਇਹ ਕਰਦੇ ਨੇ, ਉਹ ਆਪਣੇ ਧਾਰਮਿਕ ਗ੍ਰੰਥ ਨੂੰ ਮੰਨਦੇ ਨੇ, ਇਹ ਆਪਣੇ ਧਾਰਮਿਕ ਗ੍ਰੰਥ ਨੂੰ ਮੰਨਦੇ ਨੇ, ਇਹਨਾਂ ਦੇ ਵੀ ਬਹੁਤੇ ਧਾਰਮਿਕ ਗ੍ਰੰਥ ਨੇ, ਸਿੱਖਾਂ ਦੇ ਵੀ ਤੇ ਮੁਸਲਮਾਨਾਂ ਦੇ ਵੀ ਬਹੁਤੇ ਨੇ, ਉਹਨਾਂ ਦੀ ਕੁਰਾਨ ਮਜੀਦ ਦਾ ਯਾਦ ਰੱਖਣੀ। ਮੂਰਤੀ ਪੂਜਾ ਤਾਂ ਉਹ ਵੀ ਵੱਖਰੇ ਨੇ, ਇਹ ਸਿੱਖ ਵੀ ਵੱਖਰੇ ਨੇ, ਇਹ ਅੱਜ ਦਾ ਪੱਖ ਨਹੀਂ, ਆਪਾਂ ਇੱਥੇ ਗੱਲ ਬਹੁਤੀ ਨਹੀਂ ਛੇੜਨੀ। ਜਿਹੜੀ ਗੱਲ ਕਰ ਰਿਹਾ ਸਾਂ ਉਦੋਂ ਇਹ ਸਾਰਾ ਕੁਝ ਹੋਇਆ ਤੇ ਇਹਨਾਂ ਨੇ ਫਿਰ ਦੁਬਾਰੇ ਇਸ ਗੱਲ ਨੂੰ ਮਨੁੱਖਰ ਹੋ ਗਏ ਵੀ ਠੀਕ ਹੈ ਅਸੀਂ ਤੁਹਾਡੇ ਨਾਲ ਰਹਿਣ ਲਈ ਤਿਆਰ ਹੈ ਤੇ ਅਸੀਂ ਇਹਨਾਂ ਮੁਸਲਮਾਨਾਂ ਨੂੰ ਛੱਡ ਦਿਆਂਗੇ ਤੇ ਅਸੀਂ ਕੋਈ ਵੱਖਰਾ ਸਿੱਖ ਰਾਜ ਲੈਣ ਦੀ ਬਜਾਏ ਅਸੀਂ ਤੁਹਾਡੇ ਨਾਲ ਰਹਿ ਕੇ ਖੁਸ਼ ਹੋਵਾਂਗੇ। ਹੁਣ ਜਦੋਂ ਇਹ ਸਾਰਾ ਕੁਝ ਹੋ ਗਿਆ, ਆਜ਼ਾਦੀ ਮਿਲੀ ਤੇ ਉਦੋਂ ਸੰਵਿਧਾਨ ਬਣਨਾ ਹੈ, ਉਹਦੇ 'ਚ ਕੀ ਕੁਝ ਸਿੱਖਾਂ ਨਾਲ ਵਰਤਣਾ ਹੈ, ਇਹ ਗੱਲ ਆਪਾਂ ਆਉਣ ਵਾਲੇ ਸਮੇਂ 'ਚ ਸਾਂਝੀ ਕਰਾਂਗੇ ਤਾਂ ਕਿ ਉਹ ਇੱਕ ਚੈਪਟਰ ਪੂਰਾ ਆਪਾਂ ਉਸ ਪੱਖ 'ਚ ਵਿਚਾਰ ਸਕੀਏ। ਅੱਜ ਸਿਰਫ ਤੁਹਾਡੇ ਚਰਨਾਂ ਵਿੱਚ ਕਿਤਨੀ ਬੇਨਤੀ ਮੈਂ ਵਾਰ ਵਾਰ ਕਰਨਾ, ਹਰ ਵਾਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਨਾ ਵੀ ਅਸੀਂ ਕਿਸੇ ਨਾਲ ਵੈਰ ਨਹੀਂ ਕਰਦੇ ਤੇ ਇਹ ਵੀ ਗੱਲ ਚੇਤਾ ਰੱਖਿਓ ਜੇ ਇਹਦੇ ਨਾਲ ਨਾਲ ਅਸੀਂ ਕਿਸੇ ਕੌਮ ਦੇ ਵਿਰੁੱਧ ਵੀ ਨਹੀਂ ਹੈ, ਪਰ ਨਾਲ ਇਹ ਵੀ ਗੱਲ ਹੈ ਵੀ ਅਸੀਂ ਆਪਣਾ ਇਤਿਹਾਸ ਵੀ ਨਹੀਂ ਭੁੱਲਣਾ ਚਾਹੁੰਦੇ ਤੇ ਉਹਨੂੰ ਵੀ ਚੇਤਾ ਰੱਖਣਾ ਚਾਹੁੰਦੇ ਹਾਂ ਤਾਂ ਕਿ ਇਹ ਪਤਾ ਲੱਗ ਜਾਏ ਭਾਈ 1984 ਵਿੱਚ ਕਿਹੜੇ ਹਾਲਾਤਾਂ ਵਿੱਚ ਸਿੱਖਾਂ ਨੇ ਕਿਰਪਾਲ ਚੁੱਕੀ ਸੀ ਤੇ ਤਾਂ ਕਿ ਸਾਨੂੰ ਇਸ ਗੱਲ ਦਾ ਪੂਰਨ ਅਹਿਸਾਸ ਹੋ ਸਕੇ। ਹੋਈਓ ਪੁੱਲਾਂ ਦੀ ਖਿਮਾ ਅੰਤ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਵਿੱਚ ਚੰਗੇ ਲੋਕ ਵੀ ਨੇ
ਮਾੜੇ ਲੋਕ ਵੀ ਨੇ। ਅਕਿਰਤ ਕਰਨ ਬੰਦੇ ਨੂੰ ਹਮੇਸ਼ਾ ਸੰਸਾਰ ਜਿਹੜਾ ਉਹ ਦੁਰਕਾਰਦਾ ਹੈ, ਬਹੁਤਾ ਅਦਬ ਨਹੀਂ ਦਿੰਦਾ। ਆਪਾਂ ਪਿਛਲੇ ਦਿਨਾਂ ਤੋਂ ਵਫਾਦਾਰੀਆਂ ਦੇ ਮੁਕਾਬਲੇ ਵਿੱਚ ਸਾਡੀ ਝੋਲੀ ਕੀ ਕੁਝ ਪੈਂਦਾ ਰਿਹਾ ਇਹਦੀ ਦਾਸਤਾਂ ਵਿਚਾਰ ਲਿਆ ਨਹੀਂ। ਹਰ ਰੋਜ਼ ਵਿਚਾਰ ਦੀ ਕਰਾਂ ਤਾਂ ਤੋਂ ਪਹਿਲਾਂ ਦਸ ਬੇਨਤੀ ਕਰਦਾ ਅਤੇ ਅੱਜ ਵੀ ਮੈਂ ਉਸ ਬੇਨਤੀ ਕਰਨ ਆਪਣਾ ਪੁੱਤ ਸੁਣਦਾ। ਗੁਰੂ ਘਰ ਦੇ ਵਿੱਚ ਕਿਸੇ ਦੀ ਕੋਈ ਮਨਾਹੀ ਨਹੀਂ, ਸਭ ਨੂੰ ਬਣਦਾ ਅਰਬ ਸਤਿਕਾਰ ਹੈ। ਇੱਥੋਂ ਮਿਲਦਾ ਉਪਦੇਸ਼ ਕਿਸੇ ਇੱਕ ਕੌਮ ਦੀ ਰਾਖਵਾਂ ਨਹੀਂ ਹੈ। ਅਸੀਂ ਇਹ ਸਮਝ ਕੇ ਤੁਰਦੇ ਹਾਂ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਪਜਿਆ, ਕੌਮ ਭਲੇ ਕੋ ਬੰਦੇ। ਜਿੱਥੇ ਵੀ ਕਿਤੇ ਲੋੜ ਪੈਂਦੀ ਹੈ ਸਿੱਖੀ ਕਦੇ ਆਪਣਾ ਆਪਾ ਵਾਰਨ ਵਿੱਚ ਸੰਕੋਚ ਨਹੀਂ ਕਰਦੀ। ਪਰ ਇਹ ਕੁਦਰਤੀ ਗੱਲ ਹੈ, ਜਦੋਂ ਕਦੇ ਦੋ ਪੱਖ ਲੈ ਕੇ ਤੁਰੀਏ ਤੇ ਨਾਲ ਜਿਹੜਾ ਨੈਗੇਟਿਵ ਤੇ ਪੋਜ਼ਿਟਿਵ ਉਹ ਸਾਂਝਾ ਆਏਗਾ, ਉਹਨੂੰ ਨਹੀਂ ਰੁਕਿਆ ਜਾ ਸਕਦਾ। ਤੋ ਇਸ ਲਈ ਸ਼ਾਂਤ ਸੁਭਾਅ ਵਿੱਚ ਰਹਿਣ ਵਾਲਾ ਤੱਤੀਆਂ ਤਵੀਆਂ ਤੇ ਬੈਠ ਕੇ ਵੀ ਭਾਣੇ ਮਿੱਠੇ ਕਰਕੇ ਮੰਨਣ ਵਾਲਾ ਅੰਮ੍ਰਿਤ ਦਾ ਵਪਾਰੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹ ਕੇ ਸਮੁੱਚੀ ਮਨੁੱਖਤਾ ਨੂੰ ਜਗ ਤੇ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ ਦੇ ਸੋਹਣੇ ਗਾਉਣ ਵਾਲਾ, ਆਖਿਰਕਾਰ ਹਥਿਆਰ ਚੁੱਕੇ ਇਹਨਾਂ ਜੁਝਾਰੂ ਕਿਉਂ ਬਣਿਆ ਤੇ ਉਹਦਾ ਪਿਛੋਕੜ ਹੈ। ਗੱਲ ਉੱਥੋਂ ਫਿਰ ਸ਼ੁਰੂ ਕਰੀਏ। ਮੁਹੰਮਦ ਜਨਾ ਨੇ ਜਦੋਂ ਇਹ ਵੇਖ ਲਿਆ ਸੀ ਵੀ ਸਰਦਾਰ ਬਲਦੇਵ ਸਿੰਘ ਆਪਣੀ ਗੱਲ ਤੋਂ ਮਨੁੱਖਰ ਹੋ ਗਏ ਨੇ ਔਰ ਨਹੀਂ ਸਮਝ ਪਾ ਰਹੇ, ਉਹਨਾਂ ਨੇ ਇੱਕ ਗੱਲ ਕਹੀ ਸੀ ਸਿੱਖਾਂ ਨੂੰ ਕਿਤੇ ਅੱਜ ਸਾਨੂੰ ਉੱਚੇ ਤੇ ਆ ਗਏ। ਉਹਨਾਂ ਗੱਲ ਕਹੀ ਸੀ, ਕਹਿਣ ਲੱਗੇ ਤੁਸੀਂ ਹਿੰਦੂ ਲੋਕਾਂ ਨੂੰ ਗੁਲਾਮ ਦੇਖਿਆ, ਇਹਨਾਂ ਨੂੰ ਆਜ਼ਾਦ ਨਹੀਂ ਦੇਖਿਆ, ਬਹੁਤ ਲੰਮੇ ਸਮੇਂ ਤੋਂ ਗੁਲਾਮ ਨੇ, ਪਰ ਜਦੋਂ ਤੁਸੀਂ ਇਹਨਾਂ ਨੂੰ ਆਜ਼ਾਦ ਵੇਖੋਗੇ ਨਾ ਤੇ ਤੁਸੀਂ ਗੁਲਾਮ ਹੋਵੋਗੇ, ਫਿਰ ਇਹਨਾਂ ਦੀ ਅਸਲੀਅਤ ਤੁਹਾਡੇ ਸਾਹਮਣੇ ਆਵੇਗੀ, ਫਿਰ ਤੁਸੀਂ ਵੇਖਣਾ ਇਹ ਤੁਹਾਡੇ ਨਾਲ ਕਿਹੋ ਜਿਹੇ ਵਿਹਾਰ ਕਰਦੇ ਨੇ। ਔਰ ਉਹ ਉਸ ਵੇਲੇ ਦੀ ਕਹੀ ਹੋਈ ਗੱਲ ਸਿੱਖ ਕੌਮ ਨੇ ਆਪਣੇ ਪਿੰਡੇ ਦੇ ਲੰਮੇ ਸਮੇਂ ਦੁੱਖ ਦਰਦ ਅਤੇ ਵਕਤ ਦੀਆਂ ਚਪੇੜਾਂ ਖਾਧੀਆਂ ਨੇ। 14 ਅਗਸਤ 1947 ਨੂੰ ਪਾਕਿਸਤਾਨ ਨੇ ਖੁਸ਼ੀ ਮਨਾਈ ਕਿਉਂਕਿ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ ਸੀ। 15 ਅਗਸਤ 1947 ਨੂੰ ਭਾਰਤੀ ਲੋਕਾਂ ਨੇ ਖੁਸ਼ੀ ਮਨਾਈ ਕਿਉਂਕਿ ਆਜ਼ਾਦੀ ਇਹਨਾਂ ਨੂੰ ਵੀ ਮਿਲੀ ਸੀ। ਦੋ ਹਿੱਸੇ ਹੋ ਗਏ ਸਭ, ਸਿੱਖ ਦੇ ਹਿੱਸੇ ਕੀ ਆਇਆ, ਸਿੱਖ ਦੇ ਹਿੱਸੇ ਆਇਆ ਪਹਿਲੀ ਗੱਲ ਤੇ ਇਹਨਾਂ ਨੇ ਸਿੱਖੀ ਦੀ ਜ਼ਮੀਰ ਵੰਡ ਦਿੱਤੀ, ਪਹਿਲੀ ਗੱਲ ਇਹਨਾਂ ਨੇ ਸਿੱਖੀ ਦੀ ਤਸਵੀਰ ਵੰਡ ਕੇ ਰੱਖ ਦਿੱਤੀ, ਸਿੱਖੀ ਦਾ ਦਿਲ ਵੰਡ ਕੇ ਰੱਖ ਦਿੱਤਾ। ਕੁਝ ਇੱਕ ਗੁਰਦੁਆਰੇ ਨਨਕਾਣਾ ਸਾਹਿਬ ਦੇ ਵਿੱਚ ਰਹਿ ਗਏ, ਪਰ ਸਿੱਖ ਅੱਜ ਤੱਕ ਸਿਸਕੀਆ ਭਰਦਾ, ਉਹਨਾਂ ਦੇ ਦਰਸ਼ਨ ਦਿਦਾਰੇ ਨੇ। ਅਗਲੀ ਗੱਲ ਸਾਡੇ ਵੱਲੋਂ ਇਹ ਪਾਠਾ ਪੜ੍ਹਦੇ ਆ ਵੀ ਸਿੱਖ ਕੌਮ ਦੇ ਦੋ ਹਿੱਸੇ ਹੋ ਗਏ, ਕਿਉਂਕਿ ਉਦੋਂ ਸਾਰੇ ਨੂੰ ਪੰਜਾਬ ਕਿਹਾ ਜਾਂਦਾ ਸੀ ਤੇ ਅੱਜ ਵੀ ਉਸ ਪਾਕਿਸਤਾਨ ਵਿੱਚ ਵਸਦੇ ਕੁਝ ਹਿੱਸੇ ਦਾ ਨਾਂ ਅੱਜ ਵੀ ਪੰਜਾਬ ਹੈ ਤੇ ਉੱਥੇ ਅੱਜ ਵੀ ਲੋਕ ਪੰਜਾਬੀ ਬੋਲਦੇ ਨੇ। ਤੁਸੀਂ ਕਦੇ ਅੱਜ ਵੀ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਜਾ ਕੇ ਦੇਖੋ, ਇਹ ਗੱਲ ਵੱਖਰੀ ਵੀ ਮਾਹੌਲ ਕੁਝ ਤਣਾਅ ਪੂਰਵਕ ਬਣਾ ਦਿੱਤਾ ਜਾਂਦਾ ਹੈ, ਪਰ ਜਿਹੜੇ ਲੋਕ ਆਪਸ ਵਿੱਚ ਹੀ ਮਿਲਦੇ ਨੇ ਉਹਨਾਂ ਦੇ ਅੰਦਰ ਅੱਜ ਵੀ ਉਹ ਵਿਸ਼ਵਾਸ ਹੈ, ਜਿਵੇਂ ਅੱਜ ਵੀ ਉਹ ਰਲ ਮਿਲ ਬੈਠਣ ਨੂੰ ਤਰਸਦੇ ਹੋਣ, ਅੱਜ ਵੀ ਉਹਦੇ ਮਨ ਵਿੱਚ ਇਹ ਭਾਵਨਾ ਹੈ। 1947 15 ਅਗਸਤ ਨੂੰ ਸਾਡੇ ਦੇਸ਼ ਨੇ ਇਹ ਜਸ਼ਨ ਮਨਾਏ ਤੇ ਉਹ ਆਜ਼ਾਦੀ ਦਾ ਦਿਨ ਕਰਕੇ ਜਾਣਿਆ ਜਾਂਦਾ ਹੈ। ਜੇ ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓਗੇ ਤਾਂ ਇਸ ਗੱਲ ਸਾਡੀ ਸਪਸ਼ਟ ਹੋ ਜਾਏਗੀ। 15 ਅਗਸਤ ਮੈਂ ਇੱਕ ਵਾਰ ਫਿਰ ਦੁਹਰਾ ਦਿਆ, ਅਗਲਾ ਮਹੀਨਾ ਸਤੰਬਰ ਦਾ ਸੀ,
10 अक्टूबर को 56 दिन विद्वान पुछने गए ने। 56वें दिन सिख कौम की मिलया एक चंदू दास त्रिवेदी, एक पंजाब का गवर्नर सी, इन्हें एक सरकूलर जारी किया और लिखा भी सिख एक जराइम पेशा कौम ने, इन्हों का इतबार ना किया जाए तो इन्हों व्यवहार किया जाए जो एक जराइम पेशा कौम किया जाना चाहिए। 56 दिन बाद झोली में इन्होंने लोगों ने आजादी दियां कुर्सियां प्राप्त करके, देश दियां कुर्सियां प्राप्त करके और तुहाडियां जानां ते खेड के तुहाडा लहू डोल के पंजाब की धरती ते लोग आखदे ने पंज दरिया बड़ी बड़ी बगदे वेखे उभड़गे। 1947 विच इक छेवां दरिया वगिया सी जिहनूं लहू दा दरिया कहिंदे ने, पर लहू का दरिया बगा के सानू की मिलिया सी, सानू एक तोहफा मिलिया 56 दिन बाद आजादी तो बाद विच कोई जराइम पेशा कौम ने। अगे चलिए, एक घटना 1947 की ही है, 10 अक्टूबर की। उस तो बाद थोड़े अगे चलिए, करीब 1954 दे विच मास्टर तारा सिंह जी ने पंडित जवाहर लाल नेहरू गल चेते करवाई, कहते पंजाब ने तुसी किन्ने वादे किए सन ते कोई तो पूरा कर दो, कोई तो पूरा कर दो, असी आखिरकार तुहाडी खातर अपना खून डोले है ते तुसी किसे गल ते पूरे करो। ते उदो पंडित जवाहर लाल नेहरू ने गल कही सी, कहन लगे भलिया वो जमाना बदल गया, वो पुरानिया गलां ना हुण छेड़, जमाना बदल गया, हुण कोई इहो वक्त नहीं है। और ऐसे पंडित जवाहर लाल नेहरू ने एक टाइम अखबार सी बरतानिया का, इंग्लैंड का, उतों का बंदा, उतों का नामा निगार, उतों का पत्रकार उन्हें को इंटरव्यू लेता है। तो इंटरव्यू के बोल रहे हैं पंडित जवाहर लाल नेहरू ने यह बयान दिता भी मैं पंजाब की धरती से या हिंदुस्तान की धरती उत्ते सिविल वार को प्रवान कर सकता, सिविल वार को प्रवान कर सकता, पर पंजाबियों नहीं या पंजाब नहीं कोई वक्रे हक मैं किसी तरह भी दे नहीं सकता, पर मैं किसी तरह भी प्रवान नहीं करा, जो मैं मर्जी कुर्बानी करनी पे मैं कर नहीं तैयार हो जाऊँगा, पर मैं पंजाब को कोई वक्रे हक नहीं दियागा। एक गल हम इतने नोट रखे, सारे देश का सिस्टम दुबारे बनिया, उमें हद बदिया बनिया, उमें सारा सिस्टम बनिया, तो उन्होंने भाषाई इलाकों के मुताबिक सूबे बने, स्टेट्स बनिया, तो उन्हें तो पंजाब की बारी आई। हम देखो विचकरा सारे एक बनते हैं, पर जो पंजाब की बारी आई तो पंजाब ने भी असूल खड़ा कर दिता जी, इन्हों का धन गुरु ग्रंथ साहिब सच्चे पातशाही बाणी जी पंजाबी गुरमुखी है, तो पंजाब जोड़ा पंजाबी बोलता है।